ਮੁਲਖਾ ਛੋਰਾ ਮਗਰ ਲੰਗ ਬਣਾ ਖੜਾ ਚੱਟਦੀ ਏ ਚੱਠੇ ਤੂੰ ਕੁਨੀਆਂ ਪੁਜਾਂਦਾ ਹੋਣਾ ਤਾਂ ਹੀ ਮੀਂਹ ਆਇਆ ਤੇਰੇ ਵਿਵਾਹ ਤਾਂ ਉਸ ਨੇ ਮਣੇ ਤਰਲੇ ਪਿਲਣੇ ਚਾਚਾ ਮੈਂ ਕੋਈ ਨਹੀਂ ਆ ਪੂਜਦਾ ਯਾ ਕਿਤਲੇ ਆਖਣਾ ਕਿਤਲੇ ਵਾ ਤੰਮਾ ਦੇ ਛੱਡਦੀ ਗਏ ਤੇ ਉਸ ਨਾ ਅਗੋ ਤਰਲੇ ਕਰਦੇ ਵਤਨਾ ਤੇ ਮੁਲਖ ਆਖਣਾ ਨਾ ਨਾ ਤੂੰ ਇਹ ਕੁਨੀਆਂ ਪੂਜੀਆਂ ਤਾਂ ਤੇਰੇ ਵਿਵਾਹ ਤਾਂ ਮੀਂਹ ਆਇਆ ਇਹ ਪੱਕੀ ਪੀੜੀ ਗੱਲ ਹੁੰਦੀ ਗਈ ਅੱਜ ਕੱਲ੍ਹ ਨਾ ਆ ਜੜੀ ਤੇ ਮੀਂਹ ਦੋਵੇਂ ਵਿਵਾਹ ਦੋਵੇਂ ਛੇ ਲੜੀਆਂ ਖੜੋਤੀਆਂ ਹਰ ਪਾਸੇ ਵਿਵਾਹ ਵੀ ਹੈ ਤੇ ਜੜੀ ਵੀ ਹੈ ਮੈਂ ਆਖੇ ਗੱਲ ਸੁਣਾਈਏ ਬਾ ਬਿਲਕੁਲ ਨਾ ਅੱਲਾ ਦੇ ਅਮਰੋ ਮੀਂਹ ਆਵੇਣਾ ਤੇ ਜਿਸ ਜਤਕਾ ਨੇ ਮਣ ਦੇ ਵਿਵਾਹ ਹੋਵੇ ਮੁੜ ਫਸ ਲੈਂਦਾ ਸਾਰਿਆਂ ਪੱਕਿਆ ਹੋਵੇਣਾ ਬਾ ਬਿਲਕੁਲ ਨਾ ਇਹ ਤੂੰ ਕੁਨੀਆਂ ਪੁਜਨਾ ਆ ਕੁਨੀ ਪੂਜਣਾ ਸਵੇਰੇ ਆ ਨਾਸ਼ਤੇ ਵਿੱਚ ਨਾ ਉਹ ਵੱਡਕੀਆਂ ਸਾਲਣ ਕਾਸੇ ਪਾਉਣ ਵਾਲਾ ਨਾ ਹੁੰਦਾ ਨਾ ਉਹਨਾਂ ਕੁਨੀ ਅਗਰ ਦਰ ਛੱਡੀ ਮੈਂ ਪੁੱਤਰਾ ਵਿੱਚੋਂ ਗਿਰਾਹ ਮਾਰ ਲੈ ਤੇ ਉਹ ਉਹ ਆਖਣਾ ਸਾਰਿਆਂ ਮਾਰਿਆ ਹੋਇਆ ਹੁੰਦਾ ਕੋਈ ਵੀ ਨਾ ਬਚੇ ਹੋਇਆ ਹੁੰਦਾ ਪਰ ਜਿੱਦਾਂ ਸੁੱਕੇ ਸੁੱਕੇ ਭੁਗਤ ਵੇਣਾ ਨਾ ਉਸ ਤਾਂ ਬਚਿਆ ਰਹਿਣਾ ਤੇ ਜਿੱਦੇ ਵਿਵਾਹ ਤੱਕਣੀ ਆਟਾ ਵੰਜੇ ਆਈ ਮੁੜ ਉਸ ਨੇ ਮਣੇ ਨਾਲ ਇਹ ਪੱਕੀ ਹੋਵੇਣੀ ਮੈਂ ਤੂੰ ਕੁਨੀਆਂ ਪੁਜਾਂਦਾ ਇੱਦਾਂ ਮੁੜ ਹੁੰਦਾ ਇਲਾਜ ਵੀ ਆਈ ਬੇ ਵਿਵਾਹ ਤਾਂ ਮੀਂਹ ਆ ਵੰਜੇ ਆਈ ਨਾ ਮੁੜ ਡੱਕਣਾ ਕਿਵੇਂ ਹੁੰਦਾ ਜੀ ਇਲਾਜ ਵੀ ਤਾਂ ਹੁੰਦੇ ਹਨ ਜੱਟ ਸਿਆਣੇ ਹੁੰਦੇ ਹਨ ਹਿਕਮਤਾਂ ਉਹਨਾਂ ਨੇ ਵੀ ਸਾਰੀਆਂ ਹੁੰਦੀਆਂ ਹਨ ਕਹਿ ਉਹਨਾਂ ਤਾਂ ਸੁਣਾਉਂਦਾ ਏ ਉਹ ਆਪ ਬੜੇ ਸਿਆਣੇ ਹੁੰਦੇ ਹਨ ਉਹਨਾਂ ਵਾ ਤਾਂ ਕੋਈ ਹਿਕਮਤਾਂ ਰੱਖੀ ਹੋਈਆਂ ਹਨ ਲੈ ਭਾਈ ਜਿੱਦੇ ਵਿਵਾਹ ਤਾਂ ਮੀਂਹ ਆ ਵੰਜਿਆ ਉਹ ਦਪਹਿਰਾ ਤਰੀਕਾ ਤੇ ਹੁੰਦਾ ਮਸੀਤੀ ਦਾ ਪੜ ਚੱਲੇ ਗਿਆ ਉਹ ਮਸੀਤੀ ਦਾ ਪੜ ਚੱਲੇ ਮੈਂ ਬੱਦਲ ਹਟ ਵੈਂਦਾ ਏ ਜੜੀ ਖਲੋ ਵੈਂਦੀ ਏ ਦੂਜਾ ਅਨੇਰ ਹੁੰਦਾ ਏ ਅਨੇਰ ਜਿਹੜੇ ਹੁੰਦੇ ਹਨ ਨਾ ਉਹਨਾਂ ਦਾ ਹੋਰ ਬੇਉਦਾ ਇਲਾਜ ਆਈ ਇੱਕ ਤੋਂ ਦਾ ਇਲਾਜ ਇਹ ਹਨੇਰਾ ਵਾਸਤੇ ਨਾ ਪਲੇਠੀ ਦਾ ਚੋਰ ਢੂੰਡਣਾ ਹੁੰਦਾ ਏ ਇਹ ਹੁਣ ਇਹ ਲਫ਼ਜ਼ ਜਿਹੜੇ ਵਿੱਚ ਪੰਜਾਬੀ ਦੇ ਹੁੰਦੇ ਨੇ ਪਕਾਈ ਰੱਖੇ ਕਰੋ ਜਿਹੜਾ ਪਹਿਲਾ ਦੀ ਪੁੱਤਰ ਹੁੰਦਾ ਈ ਉਹਨੂੰ ਪਲੇਠੀ ਦਾ ਪੁੱਤਰ ਆਦੇ ਆ ਤੇ ਮੁੜ ਪਲੇਠੀ ਦਾ ਢੂੰਡਣਾ ਉਹ ਇੱਕ ਤਾਂ ਸਵਾਦੀ ਜੇ ਇਲਾਜ ਹੁੰਦਾ ਏ ਰੀਜ਼ਨੇਬਲ ਹੁੰਦਾ ਏ ਉਹ ਨਾਖਣਾ ਬਾਹਰ ਜੱਗੇ ਨਾ ਗੁੱਠੇ ਵਿੱਚੋਂ ਗੱਡ ਮਾਰ ਛੱਡਿਆ ਇੰਜ ਕਰਕੇ ਤੇ ਉਹਦੇ ਨਾਲ ਵੀ ਹਨੇਰੀ ਖਲੋ ਪੈਂਦੀ ਆ ਤੇ ਦੂਜਾ ਜਿਹੜਾ ਹੁੰਦਾ ਈ ਉਹ ਨਾਖਣਾ ਉਸ ਨੇ ਮਣੇ ਜਗਦੇ ਨੇ ਨਾਖਣਾ ਕਤਰੀਆ ਉਹ ਡਰਾਵੇ ਨਾ ਆ ਕਦੋਂ ਪਹਿਲੇ ਪਾਸੇ ਉਹ ਤੇ ਕਤਰੀਆ ਕਰਦੇ ਆ ਉਹਨੂੰ ਬਸੂਥਣੀ ਥੱਲੇ ਨੀਵੀਂ ਕਰਨੀ ਹੁੰਦੀ ਗਈ ਤੇ ਉਹਦੇ ਨਾਲ ਹਨੇਰੀ ਖਲੋ ਪੈਂਦੀ ਗਈ ਬਾ ਪਲੇਠੀ ਦੇ ਜਾਤਾ ਕੋਗੋ ਨੰਗਾ ਹੋ ਗਿਆ ਇਹਨਾਂ ਹਨੇਰੀ ਤੇ ਹਨੇਰੀ ਖਲੋ ਪੈਂਦੀ ਗਈ ਹਨੇਰੀ ਤਾਂ ਮੁੜ ਉਹ ਨਹੀਂ ਉਹ ਜੇ ਠਾੜਾ ਤੇ ਜਿਹੜੇ ਹਨੇਰ ਹੁੰਦੇ ਹਨ ਜੇ ਧੂੜ ਹੁੰਦਾ ਇੱਕੀ ਪਾਸੇ ਹੁੰਦਾ ਤਾਂ ਗੱਲਾਂ ਕਵਿੰਦਾ ਈ ਹਨੇਰੀ ਖਲੋ ਪੈਣਾ ਮੁੜ ਉਹ ਜੇ ਸਟੈਚੀ ਉਹ ਨਾਖੀ ਹੁੰਦਾ ਇਹਨਾਂ ਪਲੇਠੀ ਤੇ ਢੂੜ ਕੇ ਮੈਂ ਬਾਜੇ ਛੋਰਾ ਬਾਜ ਕੇ ਆਵੀਂ ਆ ਹਨੇਰੀ ਡੱਕੀ ਹਨੇਰੀ ਰੱਬੋ ਲੱਗ ਬਣੀ ਅਗਲੇ ਅੱਠ ਪਾਰ ਜਿਹੜੇ ਪ੍ਰਹਣੇ ਰਾਹ ਨਾ ਉਸ ਮੁੜ ਦੱਸਣ ਹੁੰਦਾ ਈ ਰੱਬੋ ਮੈਂ ਇਹਨਾਂ ਕਿਆਸ ਆ ਗਈ ਆ ਉਹਨੇ ਹਨੇਰੀ ਕਿਦਾ ਕੋ ਖਲੋਣਾ ਈ ਆ ਮੈਂ ਇਸ ਛੋਰੇ ਨਹੀਂ ਆਖੀ ਇਸ ਕੀਤੇ ਤਾਂ ਹਨੇਰੀ ਗਈ ਆ ਕੇ ਉਸ ਮੁਰਦੋ ਜਿਹੜੇ ਨਾ ਇਹ ਉਸ ਮਣੀ ਦੀ ਡਿਊਟੀ ਹੁੰਦੀ ਹੈ ਮੁੜ ਦੱਸਦੇ ਵਤਨਾ ਬਾ ਇਹ ਹਨੇਰੀ ਡੱਕੀ ਹੈ ਉਹਨੇ ਹਨੇਰੀ ਨਹੀਂ ਖਲੋਤੀ ਇਹ ਹਨੇਰੀਆਂ ਅੱਗੋਂ ਡੱਕਣਾ ਦਾ ਸਿਲਸਿਲਾ ਹੁੰਦਾ ਈ ਮੁੜ ਆ ਹੁਣ ਅਗਰ ਅਸੀਂ ਲੱਗੇ ਵਧੇ ਅਸੀਂ ਨਾ ਵੀਡੀਓ ਸ਼ੁਰੂ ਕੀਤੀ ਹੈ ਉਦੋਂ ਧੁੱਪ ਚੜੀ ਹੋਈ ਉਦੋਂ ਕਣੀਆਂ ਲੱਥੀ ਹੋਈਆਂ ਹਨ ਇੰਜ ਸੁਰਤ ਹਾਲ ਬਣ ਵੰਜਾਈ ਤੇ ਮੁੜ ਪੱਕਾ ਨਾਲ ਉਹ ਗਿਦੜੀ ਤੇ ਗਿਦੜਾ ਦਾ ਵਿਵਾਹ ਹੁੰਦਾ ਈ ਉਹ ਆਦਿਆਂ ਬ ਧੁੱਪ ਤਾਂ ਮੀਂਹ ਹੋਵੇ ਨਾ ਤੇ ਗਿਦੜੀ ਤੇ ਗਿਦੜਾ ਦਾ ਵਿਵਾਹ ਹੁੰਦਾ ਉਹਨਾਂ ਦੀਆਂ ਗੱਡੀ ਦੀ ਵੀ ਜੱਟਣ ਪੱਕ ਹੁੰਦਾ ਈ ਆਦਿਆਂ ਬ ਗਿਦੜੀ ਗਿਦੜਾ ਦਾ ਵਿਵਾਹ ਮੁੜ ਅੱਗੋ ਰੁੱਤੀ ਹੋਣੀ ਹੈ ਨਾ ਮੀਂਹਾਂ ਦੀਆਂ ਤੇ ਆਦਿਆਂ ਬਿਸ਼ਾਲਾ ਮੀਂਹ ਰੁੱਤੀ ਦੀ ਹੋਵੇ ਕੁਰਤਾ ਨਾ ਹੋਵੇ ਜਿਵੇਂ ਹੁਣ ਅੱਗੋ ਚੇਤਰ ਚੜਿਆ ਖੋਤਾ ਨਾ ਚੇਤਰੇ ਦੀਆਂ ਧਿਆਨ ਜੱਟੋ ਬ ਚੇਤਰ ਤਾਂ ਬਕਣੀ ਸੋਨੇ ਦੀ ਵੀ ਨਹੀਂ ਮਾਣ ਇੰਜ ਕਰੀ ਵਿੱਚ ਇੱਕ ਬਾਲੇ ਦੀ ਵੀਡੀਓ ਇੰਜ ਚਲਦੇ ਚਲਦੇ ਇੱਕ ਸ਼ਾਟ ਹੋ ਤੇ ਲੈ ਲੈ ਕੋਣ ਨਾ ਖਚਕਾ ਬਣੇ ਰਹਿਣਾ ਨਹੀਂ ਖਚਕਾ ਮਰ ਤਾਂ ਕੋਈ ਨਾ ਬਸ ਹੁਣ ਤੇਰਾ ਸ਼ਾਟ ਆ ਗਿਆ ਹੁਣ ਇੱਕ ਮਿੰਟ ਇਸ ਨੂੰ ਵੀਡੀਓ ਸੇ ਮੁਕੰਮਲ ਕਰਨ ਦੇ ਹਾਂ ਅਲਾ ਉਹ ਨਾ ਮਤ ਮੀ ਚੇਤਰ ਕੋ ਚੜਨ ਵਾਲਾ ਨਾ ਤੇ ਇਹ ਹੁਣ ਪਿਛੇਤਰੀ ਬਾਰਿਸ਼ ਹੋ ਗਈ ਆ ਉਹਨ ਅੱਲਾ ਦਾ ਕੁਦਰਤ ਦੇ ਕੋਈ ਇੰਜ ਹੋ ਗਈ ਆ ਮੀ ਪਿਛੇਤਰੀ ਹੋ ਗਏ ਨਾ ਬੱਚੇ ਤਰਾ ਦਾ ਮੀ ਚੇਤਰ ਜਾਟਾ ਧਿਆਨ ਬਸੋਨ ਦੀ ਕਣੀ ਵੀ ਨਹੀਂ ਮਾਣ ਹੁੰਦੀ ਆਪੋ ਮਾਨ ਲੱਗਿਆ ਇਹਦਾ ਧਿਆਨ ਬਵਸੇ ਮਾਂ ਤੇ ਕੌਣ ਕਰੇ ਨਾ ਅੱਗੋ ਆ ਦਾੜਾ ਧਿਆਨ ਬਕੜੇ ਮੈਂ ਤਾਂ ਵੀ ਹੋ ਵੈਂਦਾ ਬਸ ਸਰ ਪਰ ਮੀ ਹੁੰਦਾ ਸੌਣ ਤਾਂ ਮੁੜ ਜੱਟਾ ਦਾ ਦਿਲ ਹੁੰਦਾ ਹੀ ਬਨੇਤੀ ਹੋਵੇ ਤੇ ਨੇਤੀ ਸੁਖਾਂਦਾ ਵੀ ਆਈ ਤੇ ਨੇਤੀ ਲੋੜ ਵੀ ਹੁੰਦੀ ਆਈ ਅਸੂ ਕੱਤਨ ਦੇ ਮੀ ਹੋਵੇ ਆਈ ਤਾਂ ਮੁੜ ਜੱਟਾ ਖੜੇ ਆਪਣੀਆਂ ਗੁਨਾਹ ਦੀਆਂ ਸ਼ਮਤਨ ਬੈ ਗਡਾਈ ਲੇਟ ਹੋ ਵੈਂਦੀ ਆਈ ਮੁੜ ਬੱਦਲ ਜਿਹੜੇ ਹੁੰਦੇ ਹਨ ਉਹਨਾਂ ਦੇ ਜੱਟਨ ਬੜੇ ਉੱਟਕਰ ਹੁੰਦੇ ਹਨ ਜਿਵੇਂ ਆਖਣਾ ਬਾ ਡੱਖਣੋ ਚੜੇ ਤਾਂ ਬੋੜੇ ਨਹੀਂ ਜੇ ਬੋੜੇ ਤਾਂ ਕਰੇ ਨੇ ਯਾਰ ਬਾ ਡੱਖਣੋ ਚੜੇ ਹੋਈ ਅਵਸਥਾ ਨਹੀਂ ਵਸੇ ਤਾਂ ਮੁੜ ਚੁੱਖਾ ਵਸ ਵੈਂਦਾ ਉੱਪਰ ਜੋ ਚੜਿਆ ਤਾਂ ਧਿਆਨ ਰੋੜੇ ਦੀ ਅਲਾਮਤ ਹੁੰਦੀ ਪਰਬਤੋਂ ਚੜਿਆ ਤੋ ਧਿਆਨ ਪੂਛੜੀ ਪਾਣੀਆਂ ਵਿੱਚ ਲਾਂਦੇ ਚੜਿਆ ਹੱਥ ਵੱਤ ਵੀ ਆ ਧਿਆਨ ਬਸ ਸਮੁੰਦਰਾਂ ਚ ਪਾਣੀ ਪੀ ਕੇ ਪਾਉਂਦਨ ਬੱਦਲੋ ਬੜੇ ਵਸਨ ਗਏ ਮੀਂਹ ਵਸ ਪੰਜਾਈ ਤਾਂ ਪਿੱਛੇ ਬੁੜੇ ਬੁੜੇ ਬਦਲਾ ਦੇ ਜਿਹੜੇ ਹੁੰਦੇ ਹਨ ਉਹ ਲੱਗੇ ਵੱਧਦੇ ਹਨ ਉਹਨਾਂ ਧਿਆਨ ਬੇ ਉੱਠੀ ਦੇ ਬਦਲਣ ਇਹਨਾਂ ਦੀ ਆਖਣਾ ਖੈਰ ਹੈ ਉੱਠੀ ਦੇ ਬੱਦਲਾਂ ਨੂੰ ਹੰਝੀ ਬੱਦਲ ਬਣਦੇ ਹਨ ਜਿਹੜੀ ਉਹ ਪਿੱਛੇ ਵੀ ਅੱਠ ਪਾਰ ਜਿਹੜੇ ਨਾ ਉਹ ਬੱਦਲ ਬਣਦੇ ਰਹਿੰਦੇ ਹਨ ਬੱਦਲ ਦਿਸਦੇ ਰਹਿੰਦੇ ਹਨ ਮੁੜ ਕਿਥਲੇ ਘੁਲ ਵੈਣਾ ਬੱਦਲ ਤਾਖਣਾ ਬਾ ਬੱਦਲ ਵਾ ਗੁਲਿਆ ਖੜਾ ਅੱਜ ਹੁਣ ਮੀਂਹ ਵਸ ਗਿਆ ਮੁੜ ਗੁਲਿਆ ਬੱਦਲ ਵਾਕੀ ਬੜਾ ਵਸਦਾ ਏ ਬੜਾ ਢੇਰ ਮੀਂਹ ਹੁੰਦਾ ਏ
ਕਿਤੇ ਨਿੱਕੀ ਨਿੱਕੀ ਫੁਹਾਰ ਹੋਣੀ ਤਾਂ ਮੋੜ ਆਖਣਾ ਬਾ ਬੱਦਲ ਕਾਂਗੇ ਖੜੇ ਨੇ ਉਹ ਜੱਟਾਂ ਦੇ ਨਮੂਨਾ ਹੁੰਦਾ ਬੇ ਕਾਂਗੇ ਖੜੇ ਨੂੰ ਜਿਹੜੇ ਬੱਦਲ ਕਾਂਗੇ ਹੋਏ ਹੋਣਾ ਮੋੜ ਅਮੂਮਨ ਕਾਂਗ ਵੀ ਆ ਵੀ ਆਈ ਸਲਾਬ ਵੀ ਆ ਵੀ ਮੁੜ ਕੱਕਾ ਬੱਦਲ ਕਿਸਮ ਲਿਆ ਨਾ ਕੱਕਾ ਬੱਦਲ ਉਹ ਬੱਦਲਾ ਧਿਆਨ ਬੇ ਬੜਾ ਖਤਰਨਾਕ ਹੁੰਦਾ ਇਹਦੇ ਚੋਂ ਚੰਦਰਾ ਹੁੰਦਾ ਚੰਦਰੇ ਤੋਂ ਬੜੇ ਡਰਦੇ ਆਣ ਮੁੜ ਚੰਦਰੇ ਦਾ ਅੱਗੋਂ ਨਾ ਜੱਟਾਂ ਇੱਕਦਮ ਵੀ ਕੀਤੇ ਹੁੰਦਾ ਜੀ ਇੱਕ ਤਾਂ ਧਿਆਨ ਬਖੋ ਲੋਹੇ ਦੀ ਸ਼ਹਿ ਚਾਹ ਕਿ ਚਮਗਾਈਏ ਨਾ ਬਾਹਰ ਤੇ ਉਹ ਮੁੜ ਵੀ ਚੰਦਰਾ ਖਲੋ ਵੈਂਦਾ ਤੇ ਦੂਜਾ ਇੱਕ ਬੜਾ ਓਪਰਾ ਹੁੰਦਾ ਜੀ ਬਸ ਦਰੋਹੀ ਦਰੋਹੀ ਸੁਲੇਮਾਨ ਪੈਗੰਬਰ ਦੀ ਦਰੋਹੀ ਇਹ ਇੱਕੋ ਦਮ ਕਰਦੇ ਹੁੰਦੇ ਆਣ ਹਾਂਜੀ ਅਜੀਬ ਗੱਲਾਂ ਹੁੰਦੀਆਂ ਨਾ ਜਿਹਦੇ ਦਾ ਹਕੀਕਤ ਨਾਲ ਤਲਕ ਕੋਈ ਨਹੀਂ ਹੁੰਦਾ ਅਜਿਵੇਂ ਤੋਂ ਮਾਤ ਬਣ ਵੈਂਦੀਆਂ ਕੋਈ ਇੱਕ ਵਾਹ ਬਣ ਵੈਣਾ ਨਹੀਂ ਤੇ ਨਾ ਹੁਣ ਲੋਹੇ ਨਾਲ ਖੁਲੰਦਾ ਹੀ ਨਾ ਇਸ ਦਮਾਂ ਨਾਲ ਖੁਲੰਦਾ ਹੀ ਪਰ ਜੱਟਾਂ ਦੇ ਹੁੰਦੇ ਆਣ ਤੇ ਗੜੇ ਤੋਂ ਵੱਧ ਚੰਦਰੇ ਤੋਂ ਪਨਾਹ ਬੜੀ ਮੰਗਦੇ ਹਨ ਬੜੀ ਸ਼ੈ ਹੁੰਦਾ ਜਿੱਥੋਂ ਹੋਵੇ ਮੁੜ ਉੱਥੇ ਤਬਾਹੀਆਂ ਕਰ ਦਿੰਦਾ ਤੇ ਮੀਂਹ ਚੰਗੀ ਸ਼ੈ ਹੁੰਦੀ ਹੈ ਅੱਲਾ ਪਾਕ ਦੀ ਰਹਿਮਤ ਵਸੇ ਤਾਂ ਫਸਲਾਂ ਵੀ ਜੂੜੇ ਚੜਦੇ ਹਨ ਬਿਮਾਰੀਆਂ ਤੋਂ ਵੀ ਮਾਫ਼ੀ ਦਿੰਦੀ ਆ ਹਰ ਪਾਸੇ ਆਬੋ ਹਵਾ ਪਿਦਾ ਇਹ ਵੀ ਠੀਕ ਹੋ ਗਿਆ ਤੇ ਇਹ ਚੋਣ ਬੱਦਲ ਸ਼ਦਲ ਤੇ ਬੜੇ ਵੱਧਣ ਖੁੱਲ ਕੇ ਮੀਂਹ ਨਹੀਂ ਹੁੰਦਾ ਪਿਆ ਅੱਲਾ ਪਾਕ ਰਹਿਮਤ ਦੀ ਬਾਰਿਸ਼ ਦੇਵੇ ਤੇ ਗੜੇ ਚੰਦਰੇ ਤੋਂ ਅੱਲਾ ਪਾਕ ਬਚਾਵੇ ਤੇ ਇਹਦੇ ਨਾਲ ਜੱਟ ਜੀ ਪੁੱਛਣ ਗਏ ਤੇ ਉਂਝ ਵੀ ਹਰ ਪਾਸੇ ਖੈਰ ਹੋ ਵੈਂਦੀ ਆ ਅੱਜ ਮੀਂਹ ਜਿਹੜੀ ਵੇਖੀ ਆਈ ਤਾਂ ਕਿ ਮੀਂਹ ਦੀ ਗੱਲ ਕਰੀਏ ਜੁੰਦੇ ਵਸਦੇ ਰਹੋ ਜੁਗ ਜੁਗ ਜੀਓ ਹਯਾਤੀ ਮਾਣੋ ਚੜ੍ਹਦੀ ਕਲਾ ਸਭ ਦੀ ਖੈਰ ਸਭ ਦਾ ਭਲਾ ਤੇ ਨਾਲ ਯੂਟਿਊਬ ਚੈਨਲ ਵਾਲੀ ਗੱਲ ਪੰਜਾਬ ਵਸੇਬ ਦੇ ਨਾਂ ਤੋਂ ਸਾਡਾ ਯੂਟਿਊਬ ਤੇ ਚੈਨਲ ਹੈ ਹੁਣ ਫਿਰ ਅਗੇਰਾ ਮਾਰਨਾ ਜੇ ਸਵਾਦੀ ਲੱਗੇ ਤਾਂ ਸਬਸਕ੍ਰਾਈਬ ਕਰਕੇ ਟੱਲੀ ਵਾਲਾ ਬਟਨ ਮਾਰਨਾ ਜਿਉਂਦੇ ਵਸਦੇ ਰਹੋ ਰੱਬ ਰੱਬ।